ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਸੇਵਕ ਸਿੰਘ, ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਹਾਂ। ਮੈਂ ਆਪਦੇ ਵਜ਼ਨ ਨੂੰ ਲੈ ਕੇ ਬਹੁਤ ਪਰੇਸ਼ਾਨ ਸੀਗਾ। ਮੈਂ ਇੱਥੇ ਡਾਕਟਰ ਅਮਿਤ ਸੂਦ ਕੋਲ ਆਇਆ ਸੀ ਪਹਿਲੀ ਵਾਰ, ਅਤੇ ਮੇਰਾ ਮੋਟਾਪਾ ਸੀਗਾ ਅਤੇ ਨਾਲ ਮੈਨੂੰ ਹਰਨੀਆਂ ਦੀ ਪ੍ਰੋਬਲਮ ਸੀਗੀ। ਮੈਂ ਹਰਨੀਆਂ ਦੀ ਪ੍ਰੋਬਲਮ ਨੂੰ ਲੈ ਕੇ ਹੀ ਪਹਿਲੀ ਵਾਰ ਡਾਕਟਰ ਸਾਹਿਬ ਨੂੰ ਮਿਲਣ ਆਇਆ ਸੀਗਾ। ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਨਾਲ ਮੋਟਾਪੇ ਦਾ ਵੀ ਆਪਰੇਸ਼ਨ ਕਰਵਾ ਲਓ ਅਤੇ ਤੁਹਾਡਾ ਹਰਨੀਆਂ ਦਾ ਵੀ ਇਲਾਜ ਬਹੁਤ ਵਧੀਆ ਰਹੂਗਾ। ਅਤੇ ਮੈਂ ਇੱਥੇ ਡਾਕਟਰ ਸਾਹਿਬ ਨਾਲ ਸਲਾਹ ਕੀਤੀ ਅਤੇ ਮੈਨੂੰ ਬਹੁਤ ਹੀ ਵਧੀਆ ਲੱਗਾ। ਅਤੇ ਮੈਂ ਚੌਥੇ ਦਿਨ ਆ ਕੇ ਇੱਥੇ ਡਾਕਟਰ ਸਾਹਿਬ ਕੋਲ ਆਇਆ। ਆਉਂਦਿਆਂ ਨੂੰ ਬਹੁਤ ਵਧੀਆ ਲੱਗਾ ਮੈਨੂੰ, ਅਤੇ ਮੇਰਾ ਇਹਨਾਂ ਨੇ ਅਗਲੇ ਦਿਨ ਆਪਰੇਸ਼ਨ ਕੀਤਾ ਅਤੇ ਨਾਲ ਹਰਨੀਆਂ ਦਾ ਵੀ ਆਪਰੇਸ਼ਨ ਹੋਇਆ, ਮੇਰਾ ਮੋਟਾਪੇ ਦਾ ਵੀ ਆਪਰੇਸ਼ਨ ਹੋਇਆ। ਅਤੇ ਡਾਕਟਰ ਸਾਹਿਬ ਨੇ ਕੋਈ ਮੇਰੇ ਢੂਈ ਵਾਲਾ ਟੀਕਾ ਨਹੀਂ ਲਾਇਆ ਅਤੇ ਬਹੁਤ ਵਧੀਆ ਮੈਨੂੰ ਫੀਲ ਹੋਇਆ। ਮੇਰਾ ਵਜ਼ਨ ਹੁਣ 2.5 ਮਹੀਨੇ ਦੇ ਵਿੱਚ 157 ਤੋਂ ਘੱਟ ਕੇ 129 ਰਹਿ ਗਿਆ। ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ। ਸਾਰਾ ਸਟਾਫ ਬਹੁਤ ਵਧੀਆ, ਬਹੁਤ ਮਿਹਨਤੀ ਆਏ। ਹੁਣ ਮੈਂ ਬਹੁਤ ਵਧੀਆ ਫੀਲ ਕਰਦਾ ਹਾਂ। ਮੈਂ ਆਪਦੀ ਸੈਰ ਕਰਦਾ ਰੋਜ਼, ਖਾ ਪੀ ਬਹੁਤ ਵਧੀਆ ਰਿਹਾ। ਅੱਜ 2.5 ਮਹੀਨੇ ਬਾਅਦ ਆਪਦੀ ਮੈਡੀਸਨ ਲੈਣ ਆਇਆ ਅਤੇ ਮੈਂ ਇਹਨਾਂ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ।